ਦੇ ਅੰਦਰ ਇੱਕ ਸ਼ੇਰ ਦੀ ਫਰਮਾਇਸ਼ ਹੈ, ਸਾਡੇ ਮੋਹਤਰਮ ਜਨਾਬ ਸਰਪ੍ਰਸਤ ਆਲਾ ਰਾਜਾ ਇਕਬਾਲ ਹੁਸੈਨ ਇਕਬਾਲ ਸਾਹਿਬ, ਬਜ਼ਮੇ ਮੁਰਤਜ਼ਾ ਦੁੱਲਾ ਪੀਰ ਸਦਾਕਤ ਸਰਕਾਰ ਬਾਟਾ ਸ਼ਰੀਫ, ਉਹਨਾਂ ਨੇ ਸਰਪ੍ਰਸਤ ਆਲਾ ਇਹਨਾਂ ਨੇ ਚਾਰ ਸ਼ੇਰ ਮੇਰੇ ਦੋਸਤੋ ਸਾਈ ਅਮਨ ਅਲੀ ਰਾਣੀ ਸਰਕਾਰਾਂ ਸਰਕਾਰੇ ਦੋ ਆਲਮ ਨਿਸ਼ਾਨ ਦੇ ਮਤਹਾਰਾਂ ਦੇ ਅੰਦਰ ਇਸ ਤਰ੍ਹਾਂ ਤੇਰਾ ਗਮ ਤੇਰੇ
ਬਾਦਸ਼ਾਹ ਦੇ ਸਮੂਹ ਨਹੀਂ ਡਰਦੇ ਫੈਜ਼ੇ ਬਰਕਤ ਵਿੱਚ ਤੇਰਾ ਕਮਲੀ ਵਾਲੀ ਮੇਰੀਆਂ ਨਾਨੂੰ ਮੇਰੀਆਂ ਬਾਬਾਂ ਦੀ ਦੇ ਦੇ ਤਬੀ ਰਾਜਾ ਪਰਵੇਜ਼ ਅਸ਼ਰਫ ਸਾਹਿਬ ਸਾਬਕਾ ਸਪੀਕਰ ਔਰ ਐਮਐਲਏ ਅਲਾਬਾਗ ਹੋਰ ਇੱਤਾਂ ਤੋਂ ਨਵਾਜ਼ ਹੈ ਅਤੇ ਸਾਡੀ ਮਦਦ ਵਿੱਚ ਤਸ਼ਰੀਫ ਫਰਮਾ ਹੋਇਆ ਆਪਣੇ ਦੋਸਤਾਂ ਨਾਲ ਸਭ ਵੈਲਕਮ ਵਾਲਿਆਂ ਕੋਲ ਸ਼ਬਦੀ ਔਰ ਮੈਂ ਇੱਕ ਗੱਲ ਨਹੀਂ ਨਾ ਬਹੁਤ ਇੱਜ਼ਤ ਕਰਦਾ ਸਿਆਸਤ ਹੋਰ ਚੀਜ਼ ਹੈ ਲੇਕਿਨ ਵਲੀ ਦੀ ਮਹਿਫਲ ਹੈ ਜਿੱਦਣ ਮੈਂ ਛੱਡਣਾ ਰਾਜੇ ਰਾਣੀ ਸੋਹਣੀ ਵਲੀ ਨੇ ਗੋਦ ਮੋਦ ਕੇ ਦੇ ਸਿਆਸਤ ਦੇ ਵੀ ਇੱਕ ਚੀਜ਼ ਅਲੱਗ ਚੀਜ਼ ਹੈ ਉਸ ਤੋਂ ਹਟ ਕੇ ਮੈਨਾਂ ਨੇ ਬਹੁਤ ਦਿਲ ਵਿੱਚ ਪ੍ਰੋਮਿਸ ਗੱਲ ਨਾਲ ਕਰਵਾ ਕੇ ਮੈਂ ਵੀ ਬੜਾ ਅਰਸਾ ਹੀ ਗਿਆ ਇਸ ਸਟੇਜ ਉੱਪਰ ਤਾਂ ਰਾਜਾ ਰਵੀ ਤਕਰੀਬਨ ਹਰ ਮਹਿਫਲ ਇਸ ਵਿੱਚ ਮੌਜੂਦ ਹੋਏ ਅੱਲਾ ਪਾਕ ਨੇ ਸੇਸ ਰੱਖਦੀ ਦੇਣ ਤੋਂ ਸਾਡੇ ਕੋਲ ਇਹਨਾਂ ਪੁਰਾਣੀ ਯਾਦ ਦੇ ਮੁਤਾਬਕ ਮੀਆਂ ਸਾਹਿਬ ਨੇ ਮਾਸਟਰ ਵਾਜਦ ਸਾਹਿਬ ਮਾਸਟਰ ਸਹੀਦ ਸਾਹਿਬ ਅਮਜਦ ਹੁਸੈਨ ਅਰੁਣ ਹਫੀਜ਼ ਸਾਹਿਬ ਮੁਜ਼ੱਫਰ ਹਸੈਨ ਸ਼ਾਹਿਦ ਪਟਵਾਰੀ ਚੌਧਰੀ ਜ਼ਾਕਰ ਸਾਹਿਬ ਸ਼ਫਾਇਤ ਹੁਸੈਨ ਸਫੀਰ ਹੁਸੈਨ ਯੂ ਕੇ ਅਮਰ ਰਿਆਜ਼ ਮਾਸਟਰ ਮਹਿਮੂਦ ਸਾਹਿਬ ਰਾਜਾ ਜ਼ਮੀਰ ਸਾਹਿਬ ਬਸ਼ਰ ਹੁਸੈਨ ਔਰ ਰਾਜਾ ਸਾਕਬ ਸਾਹਿਬ ਜਿਹੜੇ ਅੱਜ ਦੀ ਮਹਿਫਲ ਔਰਗਨਾਈਜ਼ਰ ਔਰ ਇੰਤਜ਼ਾਮੀਆ ਹੈ ਔਰ ਭਾਈ ਸੁਬੈਰ ਸਾਹਿਬ ਔਰ ਰਾਜਾ ਅਰਸ਼ਦ ਮਹਿਮੂਦ ਜੰਜੂ ਔਰ ਰਾਜਾ ਸਾਕਬ ਜੰਜੂ ਔਰ ਸਾਜਿਦ ਗਿਆਨੀ ਸਾਹਿਬ ਇਹਨਾਂ ਸਾਰਿਆਂ ਬੁਰਗਾ ਦੋਸਤਾਂ ਨਗਰ ਮੇਰੇ ਮਨ ਰਮਾਜੀ ਖਾਦਮ ਸਾਹਿਬ ਮੋਰੀ ਸਿੰਘ ਆਦੂ ਔਰ ਸਾਡੇ ਚਾਚਾ ਬਾਬਾ ਨਵਾਜ਼ ਸਾਹਿਬ
ਮੋੜਾ ਇਰਾਦੋ ਔਰ ਚਾਚਾ ਖਾਲਕ ਸਾਹਿਬ ਔਰ ਚੌਧਰੀ ਉਮਰ ਅਯਾਲ ਸਾਹਿਬ ਔਰ ਮੇਰੇ ਭਾਈ ਰਾਜਾ ਬਸ਼ਰ ਗਿਆਨੀ ਔਰ ਸ਼ੋਲਾ ਗਿਆਨੀ ਸਖਰਾਣਾ ਔਰ ਮੇਰੇ ਭਾਈ ਮਿਲਰ ਗਿਆਨੀ ਸਖਰਾਣਾ ਤੇ ਸਰਕਾਰ ਨੇ ਆਖਿਆ Yeah.
ਹੁੰਦੀਆਂ ਸਾਰੀਆਂ ਜ਼ਹਿਰ ਹੈ ਵਿਛੋੜਾ ਆ ਤਾਂ ਉਸਨੇ ਡਾਲਾਂ ਦੀ ਝੁਕੇ ਰਹਮਤਾਂ ਲਾਇਆ ਇਹ ਖਲਾ ਮਾਰ ਨਹੀਂ ਸਕਣਾ ਮੈਂ ਉਸ ਗੱਲ ਕੀ ਮਦੇ ਨਾਲ ਰੱਖਣਾ ਚਾਹੁੰਦਾ ਉਹ ਬਦ ਪੇਸ਼ ਕਰਦਾ ਉਹ ਕਿਸ ਤਰ੍ਹਾਂ ਬਾਅਦ ਥੋੜ੍ਹੀ ਸੁਰ ਅੱਗੇ ਕਰਸਾਂ ਅਤੇ ਜਿਸ ਤਰ੍ਹਾਂ ਇੰਤਜ਼ਾਮੀਆਂ ਲੇਬਰਾਂ ਜਾਤ ਦੀ ਕੋਸ਼ਿਸ਼ ਕਰਸਾਂ ਪੇਸ਼ ਕਰੀਏ ਅਤੇ ਸਰਕਾਰ ਨੇ ਆਖਿਆ ਕਾਲਾ
ਸਾਡੇ ਮੁਹਤਰਮ ਜਨਾਬ ਰਾਜਾ ਪਰਵੇਜ਼ ਅਸ਼ਰਫ ਸਾਹਿਬ, ਜਿਹੜੇ ਕਿ ਇਲਾਕੇ ਵਿੱਚ ਬੇਸ਼ੁਮਾਰ ਖਿਦਮਤਾਂ ਜਲਾਵਣੀਆਂ, ਉਹਨਾਂ ਦੀ ਗ੍ਰੈਂਡਰ ਜਾਣਾ, ਉਹ ਇਸ ਵਾਸਤੇ ਇੱਕ ਬੰਦ ਮੈਨੂੰ ਯਾਦ ਆਇਆ, ਉਹ ਇਹਨਾਂ ਨੇ ਨਜ਼ਰ ਕਰਦਾ ਉਹ ਕਿਸ ਤਰ੍ਹਾਂ ਸਾਰੇ ਇੰਤਜ਼ਾਮੀਆਂ ਨੇ ਉਤਰਾਨੀ ਔਰ ਮਹਿਮਾਨ ਆ ਸਾਰੇ ਨਜ਼ਰ ਤੋਂ ਮੀਆਂ ਸਾਹਿਬ ਸਰਕਾਰ ਨੇ ਆਖਿਆ
ਲਗਾ